सत श्री अकाल दोस्तों, एक बार तुहाडा फिर तो बहुत बहुत स्वागत है जी टूडे पंजाब न्यूज़ चैनल ते। मैं हाँ तरसेम सिंह मठाड़ू लैके हाजिर हुए हैं जी अज के दिन दियाँ सुबह दियाँ ताज़ा तरीन वड्डियां खबरां। दोस्तों इन्होंने खबरों ने शुरू करते पहले एक बार नज़र मारते हैं चुनवी खबरों पर। पहली चुनवी खबर है कि वड्डी खुशखबरी हुण तुहाडी बेटी दे व्याह ते LIC देवेगी पूरे 27 लाख रुपए। जाणो की है प्लैन। खुशखबरी, दिवाली के 80 करोड़ लोगों को मिलेगी मुफ्त कणक। सरकार ने गरीब कल्याण योजना की म्याद दिसंबर तक वधाई। केंद्रीय मुलाजमान दिवाली का तोहफा, सरकार ने 4% वधाया महंगाई भत्ता। हाईकोर्ट वालों पंजाब सरकार को झटक, 1 अक्तूबर तो लागू नहीं होगी घर घर आटा योजना। SBI, HDFC और ICICI बैंकों के ग्राहकों लिए अहम खबर, वित्त मंत्री ने किया वड्डा ऐलान। सरकारी खरीद शुरू होने तो पहला मंडियों से लगन लगे झोने के अंबार। प्राइवेट एजेंसियां मनमर्जी के भाव से खरीद रही बासमती 1509। भगवंत मान वालों शहीद भगत सिंह के जन्मदिन मौके नौजवानों को वड्डा तोहफा। रेलवे मुलाजमान की खुशखबरी, केंद्र ने दशहरे तो पहले 78 दिन के बोनस में दी मंजूरी। सोना ते चांदी खरीदने का सब तो वधिया मौका, लगातार हो रहा है सस्ता। जाणो पंजाब के नवे रेट। वड्डी खबर, गोल्डी बराड़ ने छड्डिया कनेडा, खुद को बचाने लई अपनाया नवा राह। मोदी कैबिनेट का अहम फैसला, 10,000 करोड़ की लागत नाल होवेगा 3 रेलवे स्टेशनों का पुनर विकास। जाणो पंजाब च पेट्रोल और डीजल दियाँ अज दियाँ कीमतां। तो दोस्तों ये सीगियां अपनी इस वेले दियाँ चुनवी खबर। हुण गलबात कर रहे हैं इन खबरों की विस्तार न। उस तो पहले जिहड़े दोस्त मित्र अपने चैनल पर नवे आए हैं, दोस्त मित्र अपने चैनल में सबसक्राइब जरूर कर लें दोस्तों। तो नाल ही दोस्तों, जो साडे द्वारा दी गई जानकारी तुहानू चंगी लगी तो अपनी इस जानकारी वध तो वध लाइक कमेंट शेयर जरूर करना। तो दोस्तों गल करते हैं जी इस समय की पहली वड्डी खबर की, कि वड्डी खुशखबरी, हुण तुहाडी बेटी दे विआह ते LIC देवेगी पूरे 27 लाख रुपए। जाणो की है प्लैन। दोस्तों जे तुसीं भी अपनी बेटी दे विआह ते होण वाले खर्चे नूं लै के तनाव विच हो तां हुण तुहानू चिंता करन दी कोई लोड़ नहीं है। हुण LIC तुहाडे लई एक खास स्कीम लैके आया है, जिस विच तुहानू पूरे 26 लाख रुपए मिलणगे। LIC दे नाल तुहानू बेहतर रिटर्न दे नाल सुरक्षित निवेश का विकल्प भी मिलता है। जानकारी देंदे हुए LIC दे मुख सलाहकार ने कहा कि यह पॉलिसी जीवन लक्ष्य योजना का एक अनुकूलित संस्करण है। इस नीति को कन्यादान नीति वजो जाने जाता है। तो स्कीम धी के पिता को LIC तो पूरे 26 लाख रुपए मिलते हैं। दस दें कि LIC की कन्यादान पॉलिसी बेटी के पिता को 3600 रुपए का महीनावार प्रीमियम देना पैंता। तुहानू ये पैसे 22 साल तक देने पैणगे, भाव जदों तुहाडी बेटी 25 साल की होगी तो यह 26 लाख रुपए तुहाडे खाते में आ जाएंगे। हालांकि ये जरूरी नहीं कि तुहानू हर महीने सिर्फ 3600 रुपए का भुगतान करना पवे, तुसी अपनी बचत के अनुसार प्रीमियम को वधा जा घटा सकते हो। इस स्कीम की पॉलिसी म्याद 13 से 25 साल है। तो पॉलिसी का खाता धारक धी का पिता है। पॉलिसी लैन वाले की घट्टो घट्ट उम्र 18 साल और वो तो वह 50 साल होनी चाहिए है। इस समय परिपक्वता की वो उम्र 65 साल है। तो जे तुहाडी बेटी की उम्र 1 साल तो 10 साल दे विचकार है, तुसी ये पॉलिसी ले सकते हो। तुसी इसलिए महीनावार, तिमाही, छमाही और सालाना प्रीमियम का भुगतान कर सकते हो। खुशखबरी, दिवाली से 80 करोड़ लोगों को मिलेगी मुफ्त कणक। सरकार ने गरीब कल्याण योजना की म्याद दिसंबर तक वधाई। दोस्तों दिवाली तो पहला मोदी सरकार ने देश के 80 करोड़ लोगों को वड्डा तोहफा दिता है। सरकार ने मुफ्त अनाज योजना की म्याद 3 महीने होर वधाउण का फैसला किया है। केंद्रीय मंत्रिमंडल की बुधवार को हुई बैठक में कहा गया कि ऐसी योजना को इस साल दिसंबर तक वधाया जा रहा है। दरअसल खुराक मंत्रालय ने मुफ्त अनाज योजना की 3 महीने की म्याद का प्रस्ताव रखा है, जिस पर चर्चा की गई। तो इस योजना की म्याद दिसंबर तक वधाउण का फैसला लिया गया। तो इस तहत देश के करीब 80 करोड़ लोगों को चौल या कणक दी जाती है। हालांकि इस योजना कारण सरकार से सालाना $18 अरब का बोझ है। योजना का दायरा वधाउण तो बाद सरकार से इसका कुल बोझ $44 अरब हो गया है। DA हाइक, केंद्रीय मुलाजमान को दिवाली का तोहफा, सरकार ने 4% वधाया महंगाई भत्ता। दोस्तों देश के 50 लाख तो वध केंद्रीय कर्मचारियों लिए वड्डी खुशखबरी है। केंद्र सरकार ने अज महंगाई भत्ते वाधा किया, इस 34% तो वधा के 38% कर दिता गया। तो इस फैसले नाल केंद्र सरकार के मुलाजम समेत 63 लाख पेंशनरों को मौजूदा वाधे का लाभ मिलने की संभावना है। हुण 4% के वाधे तो बाद सरकारी मुलाजमान दिता जाने वाला कुल DA 38% हो जाएगा। तो महंगाई दरमियान DA
ਉਹ ਵਾਧੇ ਨਾਲ ਮੁਲਾਜ਼ਮਾਂ ਨੂੰ ਵੱਡੀ ਰਾਹਤ ਮਿਲੇਗੀ ਅਤੇ ਡੀਏ ਤਨਖਾਹ ਦਾ ਇੱਕ ਹਿੱਸਾ ਜਿਹਦੀ ਗਾਨਾ ਮੁੱਢਲੀ ਤਨਖਾਹ ਦੇ ਇੱਕ ਖਾਸ ਫੀਸਦ ਵਜੋਂ ਕੀਤੀ ਜਾਂਦੀ ਜਿਸ ਨੂੰ ਫਿਰ ਮੂਲ ਤਨਖਾਹ ਵਿੱਚ ਜੋੜਿਆ ਜਾਂਦਾ ਅਤੇ ਡੀਏ ਵਿੱਚ ਵਾਧੇ ਨਾਲ ਕੇਂਦਰ ਸਰਕਾਰ ਦੇ ਕਰੀਬ 52 ਲੱਖ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਵਾਧਾ ਹੋਵੇਗਾ ਅਤੇ ਡੀਏ ਨੂੰ ਆਮ ਤੌਰ 'ਤੇ ਸਰਕਾਰ ਵੱਲੋਂ ਸਾਲ ਵਿੱਚ 2 ਵਾਰ ਸੋਧਿਆ ਜਾਂਦਾ ਅਤੇ ਜਨਵਰੀ ਅਤੇ ਜੁਲਾਈ ਡੀਏ ਵਿੱਚ ਵਾਧੇ ਤੋਂ ਬਾਅਦ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਉਹ ਵੱਡਾ ਵਾਧਾ ਹੋਵੇਗਾ। 8,000 ਰੁਪਏ ਦੀ ਬੇਸਿਕ ਤਨਖਾਹ ਵਿੱਚ ਡੀਏ 'ਚ 720 ਰੁਪਏ ਦਾ ਵਾਧਾ ਹੋਵੇਗਾ। 25,000 ਦੀ ਮੁੱਢਲੀ ਤਨਖਾਹ ਮਿਲਣ 'ਤੇ ਇਹ ਵਾਧਾ 1,000 ਰੁਪਏ ਪ੍ਰਤੀ ਮਹੀਨਾ ਹੋਵੇਗਾ ਅਤੇ 50,000 ਮੂਲ ਤਨਖਾਹ 2,000 ਰੁਪਏ ਪ੍ਰਤੀ ਮਹੀਨਾ ਹੋਵੇਗਾ। ਜਿਨ੍ਹਾਂ ਮੁਲਾਜ਼ਮਾਂ ਦੀ ਮੁੱਢਲੀ ਤਨਖਾਹ 56,900 ਰੁਪਏ ਆ ਉਹਨਾਂ ਨੂੰ 38% ਮਹਿੰਗਾਈ ਭੱਤੇ ਦੀ ਦਰ ਨਾਲ 21,622 ਰੁਪਏ ਮਿਲ ਸਕਦੇ ਨੇ। ਹਾਈਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਝਟਕਾ, 1 ਅਕਤੂਬਰ ਤੋਂ ਲਾਗੂ ਨਹੀਂ ਹੋਵੇਗੀ ਘਰ ਘਰ ਆਟਾ ਯੋਜਨਾ। ਆਮ ਆਦਮੀ ਪਾਰਟੀ ਦੀ ਬਹੁਮੰਤਵੀ ਘਰ ਘਰ ਆਟਾ ਯੋਜਨਾ ਨੂੰ ਲੈ ਕੇ ਹਾਈਕੋਰਟ ਦੇ ਡਬਲ ਬੈਂਚ ਨੇ ਪੰਜਾਬ ਸਰਕਾਰ ਨੂੰ ਝਟਕਾ ਦਿੰਦੇ ਹੋਏ ਕਿਸੇ ਵੀ ਤੀਜੀ ਧਿਰ ਨੂੰ ਕੋਈ ਅਧਿਕਾਰ ਨਾ ਦੇਣ ਦੇ ਹੁਕਮ ਦਿੱਤੇ ਨੇ। ਹਾਈਕੋਰਟ ਦੇ ਡਬਲ ਬੈਂਚ ਨੇ ਇਸ ਫੈਸਲੇ ਨਾਲ ਆਮ ਆਦਮੀ ਪਾਰਟੀ ਦੀ ਘਰ ਘਰ ਆਟਾ ਯੋਜਨਾ 1 ਅਕਤੂਬਰ ਨੂੰ ਲਾਗੂ ਨਹੀਂ ਹੋ ਪਾਵੇਗੀ। ਪੰਜਾਬ ਦੇ ਡਿਪੂ ਹੋਲਡਰਾਂ ਨੇ ਸਰਕਾਰ ਦੇ ਇਸ ਫੈਸਲੇ ਨੂੰ ਹਾਈਕੋਰਟ ਵਿੱਚ ਚੁਣੌਤੀ ਦਿੱਤੀ ਸੀ। ਅਦਾਲਤ ਦੇ ਇਸ ਦੇ ਨਾਲ ਪੰਜਾਬ 'ਚ ਘਰ ਘਰ ਆਟਾ ਸਕੀਮ ਲਾਗੂ ਨਹੀਂ ਹੋ ਪਾਵੇਗੀ। ਕਾਬਲੇ ਗੌਰ ਹੈ ਕਿ NFSA ਡਿਪੂ ਹੋਲਡਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਘਰ ਘਰ ਆਟੇ ਮਾਮਲੇ ਨੂੰ ਹਾਈਕੋਰਟ 'ਚ ਚੁਣੌਤੀ ਦਿੱਤੀ ਗਈ ਸੀ। ਇਸ ਮਗਰੋਂ ਡਿਪੂ ਹੋਲਡਰ ਫੈਡਰੇਸ਼ਨ ਅਤੇ ਪੰਜਾਬ ਰਾਜ ਡਿਪੂ ਹੋਲਡਰ ਯੂਨੀਅਨ ਸਿੱਧੂ ਆਰ ਨੇ ਵੀ ਹਾਈਕੋਰਟ ਤੱਕ ਪਹੁੰਚ ਕੀਤੀ, ਜਿਸ ਤੋਂ ਬਾਅਦ ਇਸ 'ਤੇ ਰੋਕ ਲੱਗ ਗਈ। SBI, HDFC ਅਤੇ ICICI ਬੈਂਕ ਦੇ ਗਾਹਕਾਂ ਲਈ ਅਹਿਮ ਖਬਰ। ਵਿੱਤ ਮੰਤਰੀ ਨੇ ਕੀਤਾ ਵੱਡਾ ਐਲਾਨ। ਦੋਸਤੋ, ਜੇਕਰ ਤੁਸੀਂ ਬੈਂਕ ਤੋਂ ਲੋਨ ਲੈਣ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ। ਦਰਅਸਲ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਬੈਂਕਿੰਗ ਪ੍ਰਣਾਲੀ ਲਈ ਨਿਰਦੇਸ਼ ਦਿੱਤੇ ਨੇ। ਵਿੱਤ ਮੰਤਰੀ ਨੇ ਗਾਹਕਾਂ ਦੀ ਲੋੜ ਮੁਤਾਬਕ ਬੈਂਕ ਨੂੰ ਬੈਂਕਿੰਗ ਪ੍ਰਣਾਲੀ ਨੂੰ ਹੋਰ ਸਰਲ ਬਣਾਉਣ ਦੇ ਆਦੇਸ਼ ਦਿੱਤੇ ਨੇ ਤਾਂ ਜੋ ਗਾਹਕ ਵੱਧ ਤੋਂ ਵੱਧ ਬੈਂਕ ਨਾਲ ਜੁੜ ਸਕਣ। ਦਰਅਸਲ ਕੁਝ ਦਿਨ ਪਹਿਲਾਂ ਉਦਯੋਗ ਪ੍ਰਤੀਨਿਧੀਆਂ ਅਤੇ ਵਿੱਤ ਮੰਤਰੀ ਵਿਚਾਲੇ ਹੋਈ ਇੱਕ ਅਹਿਮ ਬੈਠਕ ਵਿੱਚ ਇਹ ਸੁਝਾਅ ਦਿੱਤਾ ਗਿਆ ਸੀ। ਇਸ ਨਾਲ SBI, HDFC, ICICI ਬੈਂਕ ਸਾਰੇ ਸਮੇਤ ਬੈਂਕਾਂ ਦੇ ਗਾਹਕਾਂ ਨੂੰ ਫਾਇਦਾ ਹੋਵੇਗਾ। ਵਿੱਤ ਮੰਤਰੀ ਨੇ ਕਿਹਾ ਕਿ ਬੈਂਕਾਂ ਨੂੰ ਵੱਧ ਤੋਂ ਵੱਧ ਗਾਹਕਾਂ ਦੇ ਅਨੁਕੂਲ ਬਣਨ ਦੀ ਲੋੜ ਹੈ। ਤੁਹਾਨੂੰ ਗਾਹਕਾਂ ਦੀ ਸਹੂਲਤ ਨੂੰ ਧਿਆਨ ਵਿੱਚ ਰੱਖਣ ਅਤੇ ਵੱਧ ਤੋਂ ਵੱਧ ਦੋਸਤਾਨਾ ਬਣਨ ਦੀ ਲੋੜ ਹੈ। ਅਤੇ SBI ਦੇ ਚੇਅਰਮੈਨ ਦਿਨੇਸ਼ ਕੁਮਾਰ ਖਾਰਾ ਦਾ ਕਹਿਣਾ ਹੈ ਕਿ ਗਾਹਕ ਦੀ ਸਹੂਲਤ ਲਈ ਬੈਂਕ ਦੀ ਡਿਜੀਟਲਾਈਜੇਸ਼ਨ ਦੀ ਪ੍ਰਕਿਰਿਆ ਵੱਧ ਰਹੀ ਹੈ ਅਤੇ ਇਸ ਨਾਲ ਗਾਹਕਾਂ ਨੂੰ ਬੈਂਕਿੰਗ ਨਾਲ ਜੁੜੀਆਂ ਸਮੱਸਿਆਵਾਂ ਤੋਂ ਰਾਹਤ ਮਿਲੇਗੀ। ਸਰਕਾਰੀ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਮੰਡੀਆਂ 'ਚ ਲੱਗਣ ਲੱਗੇ ਝੋਨੇ ਦੇ ਅੰਬਾਰ। ਪ੍ਰਾਈਵੇਟ ਏਜੰਸੀਆਂ ਮਨਮਰਜ਼ੀ ਦੇ ਭਾਅ 'ਤੇ ਖਰੀਦ ਰਹੀਆਂ ਬਾਸਪਤੀ 1509। ਸੂਬੇ ਦੀਆਂ ਮੰਡੀਆਂ 'ਚ ਝੋਨੇ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਕਿਸਾਨ ਫਸਲ ਲੈ ਕੇ ਵਹੀਰਾ ਘੱਤ ਕੇ ਪੁੱਜ ਰਹੇ ਨੇ। ਮੰਡੀਆਂ 'ਚ ਬਾਸਪਤੀ ਦੀ ਕਿਸਮ 1509 ਵੱਡੀ ਮਾਤਰਾ 'ਚ ਪਹੁੰਚ ਚੁੱਕੀ ਹੈ। ਇਸਦੀ ਸਾਰੀ ਖਰੀਦ ਏਜੰਸੀਆਂ ਨੇ ਨਿੱਜੀ ਖਰੀਦ ਏਜੰਸੀਆਂ ਨੇ ਕੀਤੀ ਹੈ ਅਤੇ ਸਰਕਾਰੀ ਖਰੀਦ ਭਾਵੇਂ 1 ਅਕਤੂਬਰ ਤੋਂ ਸ਼ੁਰੂ ਹੋਵੇਗੀ ਪਰ 1509 ਨੂੰ ਪ੍ਰਾਈਵੇਟ ਏਜੰਸੀਆਂ ਖਰੀਦ ਰਹੀਆਂ ਨੇ। ਕਿਸਾਨਾਂ ਦਾ ਕਹਿਣਾ ਕਿ ਸਰਕਾਰੀ ਖਰੀਦ ਨਾ ਹੋਣ ਕਰਕੇ ਨੁਕਸਾਨ ਹੁੰਦਾ ਕਿਉਂਕਿ ਨਿੱਜੀ ਏਜੰਸੀਆਂ ਆਪਣੀ ਮਰਜ਼ੀ ਮੁਤਾਬਕ ਰੇਟ ਦਿੰਦੇ ਨੇ। ਕਿਸੇ ਕਿਸਾਨ ਨੂੰ ਰੇਟ ਵੱਧ ਮਿਲਦਾ ਅਤੇ ਕਿਸੇ ਨੂੰ ਘੱਟ। ਜੇਕਰ ਸਰਕਾਰ 1509 ਦੀ ਸਰਕਾਰੀ ਖਰੀਦ ਦੀ ਵਿਵਸਥਾ ਕਰਦੀ ਹੈ ਤਾਂ ਸਰਕਾਰ ਦੀ ਨਿਗਰਾਨੀ ਹੇਠ ਖਰੀਦ ਕਰਵਾਉਂਦੀ ਹੈ ਤਾਂ ਫਿਰ ਕਿਸਾਨਾਂ ਨੂੰ 1 ਰੇਟ ਮਿਲ ਸਕਦਾ ਹੈ। ਭਗਵੰਤ ਮਾਨ ਵੱਲੋਂ ਸ਼ਹੀਦ ਭਗਤ ਸਿੰਘ ਦੇ ਜਨਮਦਿਨ ਮੌਕੇ ਨੌਜਵਾਨਾਂ ਨੂੰ ਵੱਡਾ ਤੋਹਫ਼ਾ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੇ ਜਨਮਦਿਨ ਮੌਕੇ ਨੌਜਵਾਨਾਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਇਸ ਸੰਬੰਧੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਰਾਹੀਂ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਟਵੀਟ ਵਿੱਚ ਲਿਖਿਆ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮਦਿਨ ਮੌਕੇ ਐਲਾਨ ਕਰਦਿਆਂ ਖੁਸ਼ੀ ਹੋ ਰਹੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਰੋਕੇ ਸ਼ਹੀਦ ਭਗਤ ਸਿੰਘ ਰਾਜਸੂਆ ਪੁਰਸਕਾਰ ਲਈ ਯੁਵਕ ਸੇਵਾਵਾਂ ਵਿਭਾਗ ਨੇ ਨੌਜਵਾਨਾਂ ਤੋਂ ਬਿਨੈ ਪੱਤਰ ਮੰਗੇ ਨੇ ਅਤੇ 46 ਯੁਵਕਾਂ ਨੂੰ 51,000 ਰੁਪਏ ਦੀ ਇਨਾਮੀ ਰਾਸ਼ੀ ਦੇਵਾਂਗੇ ਅਤੇ 30 ਨਵੰਬਰ ਤੱਕ ਇਸ ਲਈ ਅਪਲਾਈ ਕਰ ਸਕਦੇ ਹੋ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀ ਕਿ ਚੰਡੀਗੜ੍ਹ ਹਵਾਈ ਅੱਡੇ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਂ ਉੱਤੇ ਰੱਖ ਕੇ ਮਹਾਨ ਆਜ਼ਾਦੀ ਘੁਲਾਟੀਆਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਪ੍ਰਧਾਨ ਮੰਤਰੀ ਨੇ ਕਿਹਾ ਕਿ 28 ਸਤੰਬਰ ਅੰਮ੍ਰਿਤ ਮਹੋਤਸਵ ਦਾ ਮਹੱਤਵਪੂਰਨ ਦਿਨ ਹੈ ਜਦ ਭਗਤ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾਵੇਗਾ। ਰੇਲਵੇ ਮੁਲਾਜ਼ਮਾਂ ਲਈ ਖੁਸ਼ਖਬਰੀ, ਕੇਂਦਰ ਨੇ ਦੁਸਹਿਰੇ ਤੋਂ ਪਹਿਲਾਂ 78 ਦਿਨਾਂ ਦੇ ਬੋਨਸ ਨੂੰ ਦਿੱਤੀ ਮਨਜ਼ੂਰੀ। ਕੇਂਦਰੀ ਮੰਤਰੀ ਮੰਡਲ ਨੇ ਬੁੱਧਵਾਰ ਨੂੰ ਰੇਲਵੇ ਕਰਮਚਾਰੀਆਂ ਲਈ 78 ਦਿਨਾਂ ਦੇ ਉਤਪਾਦਕਤਾ ਲਿੰਕਡ ਬੋਨਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸੂਤਰਾਂ ਮੁਤਾਬਕ ਇਸ ਨਾਲ ਕਰੀਬ 11 ਲੱਖ ਗੈਰ ਗਜਟਿਡ ਰੇਲਵੇ ਕਰਮਚਾਰੀਆਂ ਨੂੰ ਫਾਇਦਾ ਹੋਵੇਗਾ। ਇਸ ਐਲਾਨ ਨਾਲ ਸਰਕਾਰੀ ਖਜ਼ਾਨੇ 'ਤੇ 2,000 ਕਰੋੜ ਰੁਪਏ ਦਾ ਵਾਧੂ ਬੋਝ ਪਵੇਗਾ। ਇਸ ਤੋਂ ਇਲਾਵਾ ਸਰਕਾਰ ਨੇ DA ਵਿੱਚ 4% ਵਾਧੇ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ ਅਤੇ ਇਹ ਬੋਨਸ ਵਿੱਤੀ ਸਾਲ 2021-22 ਲਈ
ਦਿੱਤਾ ਜਾਵੇਗਾ। ਇਸ ਤੋਂ ਪਹਿਲਾਂ ਵੀ ਸਰਕਾਰ ਨੇ 2021 ਵਿੱਚ 78 ਦਿਨਾਂ ਦਾ ਬੋਨਸ ਦਾ ਐਲਾਨ ਕੀਤਾ। ਉਸ ਸਮੇਂ ਵੀ 11 ਲੱਖ ਤੋਂ ਵੱਧ ਰੇਲਵੇ ਕਰਮਚਾਰੀਆਂ ਨੂੰ ਇਸ ਦਾ ਲਾਭ ਮਿਲਿਆ ਸੀ ਅਤੇ ਸਰਕਾਰ ਆਮ ਤੌਰ 'ਤੇ ਦੁਸਹਿਰੇ ਤੋਂ ਪਹਿਲਾਂ ਬੋਨਸ ਦਾ ਐਲਾਨ ਕਰਦੀ ਹੈ ਅਤੇ 2021 'ਚ ਦਿੱਤੇ ਗਏ ਬੋਨਸ ਕਾਰਨ ਸਰਕਾਰੀ ਖਜ਼ਾਨੇ 'ਤੇ 1985 ਕਰੋੜ ਰੁਪਏ ਦਾ ਵਾਧੂ ਬੋਝ ਪਿਆ ਸੀ, ਪਰ ਇਸ ਵਾਰ ਜਿਹੜਾ 2000 ਰੁਪਏ ਦਾ ਬੋਝ ਪਵੇਗਾ। ਰੇਲਵੇ ਕਰਮਚਾਰੀਆਂ ਨੂੰ ਪ੍ਰਤੀ ਮਹੀਨਾ 7000 ਰੁਪਏ ਦਾ ਵੱਧ ਤੋਂ ਵੱਧ ਉਤਪਾਦਕਤਾ ਲਿੰਕਡ ਬੋਨਸ ਦਿੱਤਾ ਜਾ ਸਕਦਾ ਹੈ। ਇਸ ਦੇ ਆਧਾਰ 'ਤੇ ਜੇਕਰ 78 ਦਿਨਾਂ ਦੇ ਬੋਨਸ ਦੀ ਗਣਨਾ ਕੀਤੀ ਜਾਵੇ ਤਾਂ ਸਰਕਾਰ ਹਰੇਕ ਯੋਗ ਰੇਲਵੇ ਕਰਮਚਾਰੀ ਨੂੰ 17,951 ਰੁਪਏ ਦਾ ਬੋਨਸ ਦੇਵੇਗੀ। ਸੋਨਾ ਅਤੇ ਚਾਂਦੀ ਖਰੀਦਣ ਦਾ ਸਭ ਤੋਂ ਵਧੀਆ ਮੌਕਾ ਲਗਾਤਾਰ ਹੋ ਰਿਹਾ ਸਸਤਾ ਜਾਣੋ ਪੰਜਾਬ ਦੇ ਨਵੇਂ ਰੇਟ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਅੱਜ ਲਗਾਤਾਰ ਤੀਜੇ ਦਿਨ ਗਿਰਾਵਟ ਦਰਜ ਕੀਤੀ ਗਈ ਹੈ ਅਤੇ ਮਲਟੀ ਕਮੋਡਿਟੀ ਐਕਸਚੇਂਜ 'ਤੇ ਸੋਨੇ ਦੀ ਕੀਮਤ ਸ਼ੁਰੂਆਤੀ ਕਾਰੋਬਾਰ 'ਚ 0.24% ਡਿੱਗ ਗਈ ਹੈ। ਚਾਂਦੀ ਦੀ ਕੀਮਤ ਵੀ ਅੱਜ 0.73% ਡਿੱਗ ਗਈ ਹੈ ਅਤੇ ਸੋਨੇ ਦੀਆਂ ਕੀਮਤਾਂ ਹੁਣ 2 ਸਾਲਾਂ ਦੇ ਹੇਠਲੇ ਪੱਧਰ 'ਤੇ ਚੱਲ ਰਹੀਆਂ ਨੇ। ਅੱਜ ਚੰਡੀਗੜ੍ਹ ਵਿੱਚ 1 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 4,594 ਰੁਪਏ 'ਤੇ ਚੱਲ ਰਹੀ ਹੈ ਅਤੇ ਕੱਲ੍ਹ 4,769 ਰੁਪਏ 'ਤੇ ਸੀ, ਅਤੇ 8 ਗ੍ਰਾਮ ਸੋਨੇ ਦੀ ਕੀਮਤ 36,752 ਰੁਪਏ ਜੋ ਕੱਲ੍ਹ 36,760 ਰੁਪਏ ਸੀ। ਇਸ ਦੇ ਨਾਲ ਹੀ ਅੱਜ 100 ਗ੍ਰਾਮ ਸੋਨੇ ਦੀ ਕੀਮਤ 4,59,400 ਰੁਪਏ, ਜਦਕਿ ਕੱਲ੍ਹ ਇਹ 4,59,500 ਰੁਪਏ 'ਤੇ ਸੀ। ਜੇ ਗੱਲ ਕਰੀਏ 24 ਕੈਰਟ ਸੋਨੇ ਦੀ ਤਾਂ ਅੱਜ 1 ਗ੍ਰਾਮ 24 ਕੈਰਟ ਸੋਨੇ ਦੀ ਕੀਮਤ 5,012 ਰੁਪਏ, ਜਾਣੀ ਕਿ 1 ਤੋਲਾ ਸੋਨੇ ਦੀ ਕੀਮਤ 50,012 ਰੁਪਏ ਜਿਹੜੀ ਦੱਸੀ ਜਾ ਰਹੀ ਹੈ। ਗੱਲ ਕਰੀਏ ਚਾਂਦੀ ਦੀ ਤਾਂ ਅੱਜ ਚਾਂਦੀ ਦੀਆਂ ਕੀਮਤਾਂ 'ਚ ਗਿਰਾਵਟ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਅੱਜ ਭਾਰਤੀ ਬਾਜ਼ਾਰ ਵਿੱਚ 1 ਗ੍ਰਾਮ ਚਾਂਦੀ ਦੀ ਕੀਮਤ 4,594 ਰੁਪਏ ਅਤੇ 1 ਦਿਨ ਪਹਿਲਾਂ ਇਹ ਕੀਮਤ 4,595 ਰੁਪਏ ਸੀ, ਅਤੇ ਇਸ ਦੇ ਨਾਲ ਹੀ ਅੱਜ 8 ਗ੍ਰਾਮ ਚਾਂਦੀ ਦੀ ਕੀਮਤ 36,752 ਰੁਪਏ ਹੈ, ਅਤੇ ਅੱਜ 10 ਗ੍ਰਾਮ ਚਾਂਦੀ ਦੀ ਕੀਮਤ 45,940 ਰੁਪਏ 'ਤੇ ਚੱਲ ਰਹੀ ਹੈ, ਅਤੇ ਇਸ ਦੇ ਨਾਲ ਹੀ ਅਤੇ 100 ਗ੍ਰਾਮ ਚਾਂਦੀ ਦੀ ਕੀਮਤ 4,59,400 ਰੁਪਏ ਜਿਹੜੀ ਦੱਸੀ ਜਾ ਰਹੀ ਹੈ। ਵੱਡੀ ਖਬਰ, ਗੋਲਡੀ ਬਰਾੜ ਨੇ ਛੱਡਿਆ ਕੈਨੇਡਾ, ਖੁਦ ਨੂੰ ਬਚਾਉਣ ਲਈ ਅਪਣਾਇਆ ਨਵਾਂ ਰਾਹ। ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਮਾਸਟਰ ਮਾਈਂਡ ਗੋਲਡੀ ਬਰਾੜ ਨੇ ਆਪਣਾ ਠਿਕਾਣਾ ਬਦਲ ਲਿਆ ਹੈ ਅਤੇ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਨੂੰ ਇਹ ਵੱਡੀ ਸੂਚਨਾ ਮਿਲੀ ਹੈ ਕਿ ਗੋਲਡੀ ਬਰਾੜ 'ਤੇ ਕੈਨੇਡਾ 'ਚ ਜਾਨਲੇਵਾ ਹਮਲਾ ਹੋ ਸਕਦਾ, ਇਸ ਲਈ ਉਹ ਜਗ੍ਹਾ ਛੱਡ ਗਿਆ ਹੈ। ਗੈਂਗਸਟਰ ਗੋਲਡੀ ਬਰਾੜ ਨੇ ਸਾਰੀਆਂ ਸੁਰੱਖਿਆ ਏਜੰਸੀਆਂ ਦੇ ਰਡਾਰ 'ਤੇ ਆਉਣ 'ਤੇ ਅਤੇ ਵਿਰੋਧੀ ਗੈਂਗ ਤੋਂ ਆਪਣੀ ਜਾਨ ਨੂੰ ਖਤਰੇ ਨੂੰ ਦੇਖਦੇ ਹੋਏ ਇਹ ਤਰੀਕਾ ਲੱਭਿਆ। ਸੁਰੱਖਿਆ ਏਜੰਸੀਆਂ ਮੁਤਾਬਕ ਗੋਲਡੀ ਬਰਾੜ ਦਾ ਨਵਾਂ ਟਿਕਾਣਾ ਇਸ ਸਮੇਂ ਫ੍ਰੀਸਨੋ ਸਿਟੀ ਕੈਲੀਫੋਰਨੀਆ ਵਿੱਚ ਹੈ ਅਤੇ ਇਨਪੁੱਟ ਪ੍ਰਾਪਤ ਹੋਇਆ ਕਿ ਗੋਲਡੀ ਇੱਕ ਸੇਫ ਹਾਊਸ ਵਿੱਚ ਰਹਿ ਰਿਹਾ ਅਤੇ ਆਪਣੇ ਅੰਤਰਰਾਸ਼ਟਰੀ ਸਰੋਤਾਂ ਦੀ ਵਰਤੋਂ ਕਰ ਰਿਹਾ ਹੈ। ਮੋਦੀ ਕੈਬਨਿਟ ਦਾ ਅਹਿਮ ਪਹਿਲਾ, 10,000 ਕਰੋੜ ਦੀ ਲਾਗਤ ਨਾਲ ਹੋਵੇਗਾ 3 ਰੇਲਵੇ ਸਟੇਸ਼ਨਾਂ ਦਾ ਪੁਨਰ ਵਿਕਾਸ। ਆਰਥਿਕ ਮਾਮਲਿਆਂ ਦੀ ਕੈਬਨਿਟ ਕਮੇਟੀ ਦੀ ਮੀਟਿੰਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਕੈਬਨਿਟ ਕਮੇਟੀ ਨੇ ਲਗਭਗ 10,000 ਕਰੋੜ ਰੁਪਏ ਦੇ ਕੁੱਲ ਨਿਵੇਸ਼ ਨਾਲ 3 ਪ੍ਰਮੁੱਖ ਰੇਲਵੇ ਸਟੇਸ਼ਨਾਂ ਦੇ ਪੁਨਰ ਵਿਕਾਸ ਲਈ ਭਾਰਤੀ ਰੇਲਵੇ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਨ੍ਹਾਂ 'ਚ ਨਵੀਂ ਦਿੱਲੀ ਰੇਲਵੇ ਸਟੇਸ਼ਨ, ਅਹਿਮਦਾਬਾਦ ਰੇਲਵੇ ਸਟੇਸ਼ਨ ਅਤੇ ਛਤਰਪਤੀ ਸਿਵਾਜੀ ਮਹਾਰਾਜ ਟਰਮੀਨਸ ਮੁੰਬਈ ਸ਼ਾਮਲ ਹਨ। ਇਸ ਮੌਕੇ ਕਮੇਟੀ ਦੇ ਬੁਲਾਰੇ ਨੇ ਕਿਹਾ ਕਿ ਰੇਲਵੇ ਸਟੇਸ਼ਨ ਕਿਸੇ ਵੀ ਸ਼ਹਿਰ ਲਈ ਮਹੱਤਵਪੂਰਨ ਅਤੇ ਕੇਂਦਰੀ ਸਥਾਨ ਹੁੰਦਾ ਹੈ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੇਲਵੇ ਦੇ ਬਦਲਾਅ 'ਚ ਸਟੇਸ਼ਨਾਂ ਦੇ ਵਿਕਾਸ ਨੂੰ ਮਹੱਤਵ ਦਿੱਤਾ ਹੈ। ਉਹਨਾਂ ਕਿਹਾ ਕਿ ਅੱਜ ਕੈਬਨਿਟ ਦੇ ਫੈਸਲੇ ਨੇ ਸਟੇਸ਼ਨ ਦੇ ਵਿਕਾਸ ਨੂੰ ਨਵੀਂ ਦਿਸ਼ਾ ਦਿੱਤੀ ਹੈ ਅਤੇ 199 ਸਟੇਸ਼ਨਾਂ ਦੇ ਮੁੜ ਵਿਕਾਸ ਦਾ ਕੰਮ ਚੱਲ ਰਿਹਾ ਅਤੇ ਇਹਨਾਂ 'ਚੋਂ 47 ਸਟੇਸ਼ਨਾਂ ਲਈ ਟੈਂਡਰ ਜਾਰੀ ਕੀਤੇ ਗਏ ਨੇ। ਬਾਕੀ ਸਟੇਸ਼ਨਾਂ ਲਈ ਮਾਸਟਰ ਪਲਾਨਿੰਗ ਅਤੇ ਡਿਜ਼ਾਈਨ ਦਾ ਕੰਮ ਚੱਲ ਰਿਹਾ। ਉਹਨਾਂ ਦੱਸਿਆ ਕਿ 32 ਸਟੇਸ਼ਨਾਂ 'ਤੇ ਕੰਮ ਤੇਜ਼ੀ ਨਾਲ ਚੱਲ ਰਿਹਾ ਅਤੇ ਅੱਜ ਕੈਬਨਿਟ ਨੇ 3 ਪ੍ਰਮੁੱਖ ਸਟੇਸ਼ਨਾਂ ਨਵੀਂ ਦਿੱਲੀ ਛਤਰਪਤੀ ਸਿਵਾਜੀ ਮਹਾਰਾਜ ਟਰਮੀਨਸ ਮੁੰਬਈ ਅਤੇ ਅਹਿਮਦਾਬਾਦ ਰੇਲਵੇ ਸਟੇਸ਼ਨ ਲਈ 10,000 ਕਰੋੜ ਰੁਪਏ ਦੇ ਨਿਵੇਸ਼ ਨੂੰ ਮਨਜ਼ੂਰੀ ਦੇ ਦਿੱਤੀ ਹੈ। ਜਾਣੋ ਪੰਜਾਬ 'ਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ। ਦੋਸਤੋ, ਦੇਸ਼ ਭਰ 'ਚ ਸਰਕਾਰੀ ਤੇਲ ਕੰਪਨੀਆਂ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਜਿਸ ਨਾਲ ਆਮ ਲੋਕਾਂ ਨੂੰ ਪਹਿਲਾਂ ਨਾਲੋਂ ਕੁਝ ਰਾਹਤ ਜ਼ਰੂਰ ਹੈ, ਪਰ ਮਹਿੰਗਾਈ ਦਾ ਬੋਝ ਉਸੇ ਤਰ੍ਹਾਂ ਹੀ ਬਰਕਰਾਰ ਹੈ। ਇਸ ਦੇ ਨਾਲ ਹੀ ਸਬਜ਼ੀਆਂ ਦੇ ਭਾਅ ਵੀ ਲੋਕਾਂ ਦੀ ਬਜਟ ਹਿਲਾ ਰਹੀਆਂ ਨੇ। ਲੁਧਿਆਣਾ 'ਚ ਕੁਝ ਬਦਲਾਅ ਹੋਇਆ ਜੀ। ਲੁਧਿਆਣਾ ਸ਼ਹਿਰ 'ਚ ਪੈਟਰੋਲ ਦੀ ਕੀਮਤ 96.77 ਰੁਪਏ ਹੈ, ਜਦਕਿ ਡੀਜ਼ਲ ਦੀ ਕੀਮਤ 87.11 ਰੁਪਏ। ਜ਼ਿਲ੍ਹੇ 'ਚ ਪੈਟਰੋਲ ਅਤੇ ਡੀਜ਼ਲ ਦੇ ਰੇਟ 'ਚ ਕੋਈ ਵਾਧਾ ਨਹੀਂ ਹੋਇਆ। ਜੇ ਗੱਲ ਕਰੀਏ ਬਰਨਾਲਾ ਦੀ ਤਾਂ ਬਰਨਾਲਾ 'ਚ ਜਿਹੜਾ ਪੈਟਰੋਲ ਹੈਗਾ ਜੀ 96.60 ਰੁਪਏ, ਜਦਕਿ ਡੀਜ਼ਲ ਦੀ ਕੀਮਤ 86 ਰੁਪਏ
95 पैसे पेट्रोल ते डीजल दे रेटा च इत्थे मामूली वाधा दर्ज किया गया। जे गल करिए बठिंडे दी तां इत्थे पेट्रोल हैगा जी 96 रुपए 40 पैसे, डीजल हैगा जी 86 रुपए 75 पैसे, ते पेट्रोल ते डीजल दे रेटा च 5 पैसे की कटौती जिहड़ी बठिंडे विच कीती गई है। जे गल करिए अमृतसर की तो अमृतसर में जो पेट्रोल की इस वेले कीमत 96 रुपए 99 पैसे हैगी है, तो डीजल जो 86 रुपए 24 पैसे है, तो पेट्रोल की कीमत में मामूली वाधा होया, तो डीजल की कीमत में कटौती की गई। इस तरह जलंधर में गल करिए जलंधर शहर में पेट्रोल की कीमत 96 रुपए 6 पैसे है, जबकि डीजल की कीमत 86 रुपए 43 पैसे है, जिस पेट्रोल और डीजल के रेटा च मामूली कटौती हुई है। तो दोस्तों ये सीगियाँ अपन अज सुबह दियाँ ताज़ा तरीन वड्डिया खबर। दोस्तों जो साड़ी द्वारा दी गई जानकारी तुहानू चंगी लगी है तो अपनी जानकारी वध तो वध लाइक कमेंट शेयर जरूर करना। तो दोस्तों असं मिलते जी अगले दिन दिन नवी होर ताज़ा खबर नाल, इन्ना ही धन्यवाद, सत श्री अकाल।